हमदर्दी करना, जिहड़े किसान जूनियर प्रधान ने बत्तियां दी इज्जत करदा है, बत्ती नहीं माड़े, बत्तियां दे विच्चों तेरे वर्गे तीन चार चौरे वकाऊ है रुल्दू सिंह वर्गे। बयान देना पिया गिरफ्तार हो गया, वो हो गया चौरिया शर्म कर, जिदा अंदोलन जित के पंजाब जाएगा ना उदन गल करी, सदी नी बुलाई एवं लाड़े की ताई, चौरिया जे आप सिर चो पूनी ते कत्ती नी। ਤੁਸੀਂ ਆਪਦਾ ਟੌਰ ਬਣਾਉਂਦੇ ਜੇ ਦੂਜੇ ਦਿਨ ਉੱਠ ਕੇ ਸਟੇਜ ਤੇ ਚਾਂਚ ਅਗਰ ਉਹ ਤੁਹਾਡੀ ਮਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੀ, ਕੰਗਣਾ ਰਣੌਤ ਉਹਨੂੰ ਰੋਕ ਲਿਆ ਜੇ, ਆਦੀ ਬੀਬੀ ਨੂੰ, ਆਦੀ ਬੀਬੀ ਨੂੰ ਰੋਕ ਲਓ, ਕੰਗਣਾ ਰੋਕ ਸ਼ਰਮ ਆਉਣੀ ਚਾਹੀਦੀ। ਸਾਰੇ ਤੁਸੀਂ ਰਲੇ ਹੋਏ ਜੇ ਲੱਖਿਆ ਜਨ, ਤੈਨੂੰ ਮੈਂ ਅੱਜ ਤੈਨੂੰ ਅਜੇ ਤੱਕ ਨੀ ਨਾ ਮੈਂ ਕੀ ਗੱਲ, तू सारी उम्र जेल चो नहीं निकलदा, तेरे मगर पूरा जोर लगा खड़ा तेनू जेल दे विच फसाउण लई, जिद्दां तू जेल दे विच फस गया तेरियां हड्डियां आउणियां उत्थों हड्डियां। अज रुल्दू सिंह ने दसो कुत्ता भौंकिया नहीं, ऐ नहीं सी रुल्दू, हैरानीजनक खुलासे वाले अपडेट ने। उत्थे ही किसान आगू जो कि कुछ लखा सदाणा ते दीप सिद्धू नूं काफी ज्यादा गलत बोलते ने, तो लखा सदाणा ते दीप सिद्धू की टीम के खास मैंबर जिन्हां नूं कि ओह भरा वांग मन्नदे ने, उन्हां वल्लों किस तरह उन्हां दी कुत्ते खाणी ते लापा कीती गई है, वह भी तुसी अज दे अपडेट्स की लड़ी दे विच ही देखोगे। तो पूरी वीडियो नूं देखण तो बाद अपने विचार भी तुसी जरूर सांझे करियो कि तुहानूं कौन सही लगता है ते कौन गलत। ते नाल ही जिहड़े दोस्त नवे ने वह हुणे लिमिटेड ज्ञान नूं सबसक्राइब करके नोटिफिकेशन बैल जरूर ऑन कर लो, ताकि इंडस्ट्री की हर ताज़ा खबर अते किसानी संघर्ष नाल जुड़ी हर एक ताज़ा खबर सब तो पहला ते सटीक तुहाडे तक पहुँच सके। ते नाल ही तुसी सानूं इंस्टाग्राम अते फेसबुक ते भी साडे पेजस नूं लाइक फॉलो कर सकदे हो, क्योंकि यूट्यूब तो इलावा होर लेटैसट अपडेट्स असी तुहाडे नाल इंस्टाग्राम अते फेसबुक ते भी सांझे करदे रहिंदे आ। ते नाल ही तुसी जेकर कोई गल होवे तां साडे नाल इंस्टाग्राम अते फेसबुक ते राबता भी कायम कर सकदे हो। सो आओ पहला तुहानूं लै चलदे आ दीप सिद्धू अते लखा सदाणा दी टीम दे खास मैंबर प्रधानमंत्री बाजे के दी वीडियो वल, अते उस तों बाद ही तुहानूं इक होर खास वीडियो भी सांझी करांगे जिस दे विच कुछ वड्डे खुलासे कीते गए ने अते लापावी कीती गई है कुछ उन्हां लीडरां दी जो कि लखा सदाणा अते दीप सिद्धू दा विरोध करदे रहिंदे ने संयुक्त मोर्चे की स्टेज तो। की है वह खुलासा, वह भी तुहाडे सामने रखांगे। पहला तुसी झलक मारो इस वीडियो ते, ते लगातार तुसी इस वीडियो दे नाल जुड़े रहना। सति श्रीकाल वीर जी, मैं तुहाडा प्रधानमंत्री बाजे के, अज मैं खट्टा दमाला ताद बद्दा सिर ते के आपां अज गल ही इहो जी योधे दी करनी है कि अपने सिर ते खट्टा दमाला चाहीदा ते मुछ कुंडी चाहीदी है, फिर गल फबदी है, मोने कोनिया नाल गल नहीं फबदी। योधे दो योधे ही है, दो दा जिक्र करना विच आपां अज बस गल दो दी करनी है, इसे मसले दी अज बोलन लगे हां। जेड़ा संत जरनैल सिंह भिंडरवाले नूं प्यार करदा है ते दीप नूं प्यार करदे, उह शेयर ते जरूर करन दे। ते बाकी आपां वाहवा दिन हो गए, मैनूं बड़े भरावां दे फोन आउंदे भाई दीप दे लई बोल कोई दो शब्द, ते मैं अज शब्द ए बोलणे आ। संत जरनैल सिंह भिंडरवाले दी उह गल करदा, निशान साहिब दी गल करदा है, उंदियां लोक मसालां देण करन दे खुंडा ते बह के आने वाले समया दे विच जदों छोटे छोटे बच्चियां नूं लोग दसण करन दे कि एक योधा दीप सिद्धू भी सी जिहड़ा सिख कौम की गल करदा दे, सिख इतिहास की सिखां की गल करदा दा सी, संत जरनैल सिंह भिंडरांवाले दे पाए पूरनिया ते वह बंदा चलदा सी, ते लोग मसालां देण करन दे इहनां लोकां नूं की पता है कि किड्डा तगड़ा उहदा नां, उहदा नां ते किताबां च किताबां छपणियां करनियां वड्डियां वड्डियां किताबां। भाई जी दीप सिद्धू एक योधा बंदा, एक सूरमा बंदा है, उहने आपदे सारे खुशियां अरमान दुख सुख सुख सारे छड्ड के
ਤੇ ਉਹ ਬੰਦੇ ਨੇ ਵੇਖੋ ਕੁਰਬਾਨੀ ਕਿੱਡੀ ਦਿੱਤੀ, ਵੇਖੋ ਰੁਲਿਆ ਕਿੱਡਾ, ਬੰਦਾ ਇੱਕ ਇੰਚ ਵੀ ਨਹੀਂ ਭੱਜਾ। ਕਿਉਂ ਨਹੀਂ ਭੱਜਾ? ਉਹਨੂੰ ਕੀ ਲੋੜ ਸੀ? ਉਹ ਜਦੋਂ ਗੱਡੀਆਂ ਚਲਾ ਕੇ ਗੱਡੀ ਆਉਂਦੇ 100-100 ਬੰਦਾ ਦੇ ਆਲੇ ਦੁਆਲੇ ਯਾਰ ਯਾਰ ਫੋਟੋਆਂ ਖਿਚਾਉਣ ਲੱਗ ਪੈਂਦੇ, ਉਹਦੇ ਮੇਲੇ ਲੱਗ ਜਾਂਦੇ, ਉਹਨੂੰ ਕੀ ਲੋੜ ਸੀ? ਪੈਸੇ ਕਮਾਵੇ ਨਾ ਹੁੰਦਾ ਉਂਝ ਹੀ ਵੱਡਾ। ਹੁਣ ਲੋਕ ਕੋਈ ਉੱਠ ਕੇ ਕਹਿੰਦਾ ਸੀ ਉਹ ਸਰਕਾਰਾਂ ਦਾ ਬੰਦਾ ਏ, ਉਹ ਸਰਕਾਰਾਂ ਨਾਲ ਰਲਿਆ ਆਇਆ ਏ। ਉਹ ਕੁੜੀ ਆਵੇ ਦਿਓ, ਉਹ ਜਿਹੜਾ ਬੰਦਾ ਇੱਡੀ ਵੱਡਾ ਜ਼ੁਲਮ ਕੱਟ ਕੇ, ਬੰਦੇ ਨੂੰ ਪਰਵਾਹ ਹੀ ਨਹੀਂ, ਸਰਕਾਰਾਂ ਦੇ ਬੰਦੇ ਜੇਲ੍ਹਾਂ ਨਹੀਂ ਕੱਟਦੇ ਹੁੰਦੇ, ਤੇ ਬਾਈ ਜੀ ਸਿੱਧੂ ਦੀ ਸਪੋਰਟ ਕਰਿਆ ਕਰੋ ਜੀ। ਅਸੀਂ ਕਲਾਕਾਰਾਂ ਦੀ ਸਪੋਰਟ ਕਰਨੇ, ਅਸੀਂ ਰੀਏਕ, ਸਾਡੇ ਨਾਲ ਤੁਸੀਂ ਜੁੜੇ ਜੇ, ਸਾਡੇ ਭੈਣ ਭਰਾ ਜੇ, ਅਸੀਂ ਤੁਹਾਨੂੰ ਪਿਆਰ ਕਰਨੇ ਆ, ਤੁਸੀਂ ਸਾਨੂੰ ਕਰਦੇ ਜੇ। ਕਈ ਵਿੱਚ ਦੁੱਕੀ ਤਿੱਕੀ ਉੱਠ ਕੇ ਮਾੜਾ ਬੋਲਦੇ, ਕਹਿੰਦੇ ਗੋਲੀਆਂ ਖਾਂਦਾ, ਡੋਡੇ ਖਾਂਦਾ, ਜਾਂ ਜੋ ਮਰਜ਼ੀ ਕਹੀ ਜਾਣ, ਮੈਨੂੰ ਇੱਕ ਰੁਪਈਏ ਦੀ ਪਰਵਾਹ ਨਹੀਂ, ਨਾ ਮੈਂ ਕਮੈਂਟਾਂ ਦੀ ਅੱਜ ਪਰਵਾਹ ਕਰਾਂ ਨਾ ਕੱਲ ਕਰਾਂ। ਸ਼ੇਰ ਲੰਘ ਜਾਂਦੇ ਹੁੰਦੇ ਆ ਤੇ ਲੋਕੀ ਰੋੜੇ ਮਾਰਦੇ ਰਹਿੰਦੇ ਹੁੰਦੇ ਆ, ਪਰਵਾਹ ਨਹੀਂ, ਅਸੀਂ ਆਪਦੀ ਮੰਜ਼ਿਲ ਤੇ ਤੁਰੇ ਜਾਂਦੇ ਆ। ਜਿੰਨੇ ਬੋਲਣਾ ਬੋਲੀ ਜਾਓ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਸੰਤਾਂ ਦੀ ਵੀ ਗੱਲ ਕਰਾਂਗੇ, ਦੀਪ ਸਿੱਧੂ ਦੀ ਵੀ ਗੱਲ ਕਰਾਂਗੇ, ਜਿਹੜਾ ਬੰਦਾ ਚੰਗਾ ਕੰਮ ਕਰੇਗਾ ਉਹਦੀ ਗੱਲ ਕਰਾਂਗੇ, ਕੋਈ ਟੈਨਸ਼ਨ ਨਹੀਂ। ਦੀਪ ਸਿੱਧੂ ਵੀ ਯੋਧਾ ਬੰਦਾ ਹੈ, ਤਾਂ ਵੀ ਚੰਗੇ ਕੰਮ ਕਰਦਾ। ਜੀ ਬਾਈ ਲੱਖਾਂ ਵੀ ਕੰਮ ਉਹਨੇ ਵੀ ਬੜੇ ਕੀਤੇ ਆ, ਉਹਦਾ ਕੰਮ ਕੋਈ ਲੁਕੋਇਆ ਨਹੀਂ ਗਿਆ ਕਿ ਲੱਖੇ ਨੇ ਕੰਮ ਨਹੀਂ ਕੀਤੇ, ਲੱਖੇ ਨੇ ਵੀ ਬਹੁਤ ਕੰਮ ਕੀਤੇ ਆ। ਪਰ ਸਿੱਖ ਇਤਿਹਾਸ ਦੀ ਬਾਈ ਜਿਵੇਂ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਕਰਦਾ, ਉਹ ਬਾਈ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਕਰਦਾ, ਨਿਸ਼ਾਨ ਸਾਹਿਬ ਦੀ ਗੱਲ ਕਰਨ ਵਾਲਾ ਸਿੱਖ ਕੌਮ ਦੇ ਵਿੱਚ ਇੱਕ ਹੀਰਾ ਮੰਨਿਆ ਗਿਆ, ਇੱਕ ਯੋਧਾ, ਉਹਨੂੰ ਤੇ ਫੁੱਲਾਂ ਦੇ ਉੱਤੇ ਸੋਣਾ ਚਾਹੀਦਾ, ਉਹਨੂੰ ਹੱਥਾਂ ਤੇ ਚੁੱਕਣਾ ਚਾਹੀਦਾ ਤਲੀਆਂ ਤੇ। ਸਿੱਖ ਕੌਮ ਦੀ ਬਹੁਤ ਵੱਡੀ ਗੱਲ ਏ, ਸਿੱਖ ਕੌਮ ਦੇ ਤੇ ਦੁਸ਼ਮਣ ਬਹੁਤ ਏ, ਸਿੱਖ ਕੌਮ ਦੀ ਗੱਲ ਕਰਦਾ, ਵੱਡੀ ਗੱਲ ਏ। ਉਹ ਸੰਤਾਂ ਦੇ ਪਾਏ ਪੂਰਨਿਆਂ ਦੇ ਤੁਰਦਾ, ਉਹ ਬੰਦਾ ਪਾਏ ਪੂਰਨਿਆਂ ਦੇ। ਅਸੀਂ ਮੈਂ ਗੱਲ ਹਰੇਕ ਵਾਰੀ ਹਰੇਕ ਦੀ ਕਰਨਾ, ਮੈਂ ਚੰਗਾ ਵੀ ਜਿਹੜਾ ਚੰਗਾ ਬੰਦਾ ਦੀ ਸਪੋਰਟ ਕਰਨਾ, ਜਿਹੜਾ ਮਾੜਾ ਬੰਦਾ ਹੈ ਉਹਨੂੰ ਮੈਂ ਨੰਗਾ ਕਰਨਾ। ਕਈਆਂ ਲੋਕਾਂ ਨੂੰ ਮੇਰੀਆਂ ਇਹ ਗੱਲਾਂ ਹੀ ਚੁੱਭਦੀਆਂ ਹੈ ਕਿ ਇਹ ਕੌਲੀ ਚੱਟ ਕਿਉਂ ਨਹੀਂ ਬਣਦਾ। ਮੈਂ ਕੌਲੀ ਚੱਟ ਅੱਜ ਵੀ ਨਹੀਂ, ਕੱਲ ਵੀ ਨਹੀਂ, ਮੈਂ ਬੰਨਾ ਨਹੀਂ। ਮੇਰਾ ਤੇ ਭਾਵੇਂ ਮਾਂ ਭਾਵੇਂ ਪਿਓ ਜਿਹੜਾ ਮਾੜਾ ਆ, ਮੈਂ ਉਹਨੂੰ ਬਾਟੇ ਤਰ੍ਹਾਂ ਮਾਂ ਹੀ ਦੇਣਾ, ਐ ਬਾਟੇ ਤਰ੍ਹਾਂ ਰਗੜ ਕੇ ਰੱਖਣਾ। ਮੈਂ ਕੋਈ ਨਹੀਂ ਡਰਦਾ, ਮੈਨੂੰ ਕੋਈ ਕਿਸੇ ਦੀ ਗੁਲਾਮੀ ਕਰਨ ਦੀ ਲੋੜ ਨਹੀਂ। ਆਪਾਂ ਯਾਦ ਆ, ਆਹ ਵੇਖੋ ਪਰਨਾ ਬੱਧਾ, ਗੁਰੂ ਦੀ ਕਿਰਪਾ, ਆਪਾਂ ਨਾਂ ਵੀ ਲੈਣਾ ਕਰਨਾ ਸੰਤਾਂ ਦਾ, ਤੇ ਸੰਤਾਂ ਦੀ ਸਪੋਰਟ ਕਰੋ। ਉਹਨਾਂ ਦੀ ਤੇ ਜੁੱਤੀ ਚੰਮਦੀ ਵਰਗਾ ਵੀ ਨਹੀਂ ਹੈਗਾ, ਉਹ ਤੇ ਮਿੱਟੀਓਂ ਲਲਕਾਰਾਂ ਮਾਰਦੇ ਸੀ, ਦੁਨੀਆਂ ਹਿੱਲ ਜਾਂਦੀ। ਵੱਡੇ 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 ਲੋਕ ਉਹਦੇ ਕੋਲ ਆਉਂਦੇ ਹੁੰਦੇ ਸੀ, ਵੱਡੇ ਵੱਡੇ ਲੋਕ ਉਹਦੇ ਕੋਲੋਂ ਗੱਲਾਂ ਪੁੱਛਣ, ਤੇ ਤੂੰ ਕੋਈ ਨਿੱਕੀ ਮੋਟੀ ਚੀਜ਼ ਨਹੀਂ ਜੀ। ਅੱਜ ਆਪਾਂ ਲੋਕਾਂ ਨੂੰ ਦੱਸੀਏ, ਨਿੱਕੇ ਨਿੱਕੇ ਬੱਚਿਆਂ ਨੂੰ, ਕਿ ਸਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੌਣ ਸੀ, ਲੋਕਾਂ ਨੂੰ ਫੇਰ ਹੀ ਪਤਾ ਲੱਗਣਾ। ਨਿੱਕੇ ਨਿੱਕੇ ਬੱਚਿਆਂ ਨੂੰ ਜੇ ਆਪਾਂ ਦੱਸਾਂਗੇ ਨਾ ਇਤਿਹਾਸ ਦੀਆਂ ਗੱਲਾਂ, ਤੇ ਆਪਣੇ ਬੱਚਿਆਂ ਨੂੰ ਪਤਾ ਕੀ ਲੱਗਣਾ? ਸਿਰਫ ਇਤਿਹਾਸ ਦੀਆਂ ਗੱਲਾਂ ਦੱਸਦਾ ਦੀਪ ਸਿੱਧੂ ਕੱਲਾ, ਇਤਿਹਾਸ ਬਾਰੇ, ਸੰਤਾਂ ਬਾਰੇ ਨਹੀਂ। ਤੇ ਕਈਆਂ ਬੱਚਿਆਂ ਨੂੰ ਪਤਾ, ਮੇਰੇ ਮੁੰਡੇ ਨਹੀਂ ਸੀ ਪਤਾ ਸੰਤ ਕੌਣ ਏ। ਮੈਂ ਕਿਹਾ ਗਿਆ ਦੀਪ ਸਿੱਧੂ ਆ ਬੋਲਦਾ ਏ, ਵੇ ਉਹਨੇ ਫਿਰ ਮੇਰੇ ਤੋਂ ਪੁੱਛਿਆ ਏ ਕੌਣ ਏ, ਕੀ ਗੱਲ ਏ, ਫਿਰ ਮੈਂ ਦੱਸਿਆ। ਫਿਰ ਮੇਰਾ ਮੁੰਡਾ ਗੁਰਸਿੱਖ ਬਹੁਤ ਖੁਸ਼ ਹੋਇਆ, ਉਹ ਵੀ ਕਹਿੰਦਾ ਐ ਲਲਕਾਰੇ ਮਾਰਦਾ, ਯਾਰ ਸੰਤਾਂ ਦੀਆਂ ਗੱਲਾਂ ਕਰਾਂਗੇ ਜਿਹੜੇ ਆਪਣੇ ਯੋਧੇ ਮਤਲਬ ਸ਼ਹੀਦ ਹੋਏ ਨੇ, ਨਲਵਾ ਹਰੀ ਸਿੰਘ ਨਲਵੇ ਵਰਗੇ ਇਹੋ ਜਿਹੇ ਯੋਧੇ ਸ਼ਹੀਦ ਹੈ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗੇ, ਆਪਾਂ ਉਹਨਾਂ ਦਾ ਨਾਂ ਲਈਏ। ਉਹਨਾਂ ਦਾ ਨਾਂ ਕੱਲਾ ਦੀਪ ਸਿੱਧੂ ਲੈਂਦਾ, ਤੇ ਦੀਪ ਸਿੱਧੂ ਦੀ ਸਪੋਰਟ ਕਰਿਆ ਕਰੋ। ਮੈਂ ਬੇਨਤੀ ਕਰਨਾ, ਜੇ ਮੇਰੀਆਂ ਚੰਗੀਆਂ ਗੱਲਾਂ ਲੱਗੀਆਂ ਤੇ ਸ਼ੇਅਰ ਕਰਿਆ ਜੇ, ਨਹੀਂ ਤੇ ਤੁਸੀਂ ਸ਼ੇਅਰ ਤੇ ਉਹ ਬੋਕੀ ਪਾੜ ਤੇ ਸ਼ੋਕੀ ਪਾੜੀ ਕਰਨੀ ਆ, ਚੀਜ਼ ਤੁਸੀਂ ਸ਼ੇਅਰ ਨਹੀਂ ਕਰਦੇ। ਬਾਕੀ ਸੰਤਾਂ ਦੀਆਂ ਗੱਲਾਂ ਤੇ ਅਮਲ ਕਰੋ, ਸੰਤਾਂ ਦੀਆਂ ਗੱਲਾਂ ਦੀਪ ਸਿੱਧੂ ਤੋਂ ਸੁਣੋ ਤੇ ਆਪਦੇ ਬੱਚਿਆਂ ਨੂੰ ਸੁਣਾਓ ਇੰਨੀਆਂ ਗੱਲਾਂ। ਜੇ ਕੋਈ ਗਲਤੀ ਛਲਤੀ ਹੋਈ ਮਾਫ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਦਸਤਾਰ, ਖੱਟੀ ਪੱਗ, ਇਹ ਸਾਡੀ ਸ਼ਾਨ ਆਣ ਬਾਣੇ, ਇਹਦੇ ਤੋਂ ਬਗੈਰ ਅਸੀਂ ਇੱਕ ਰੁਪਈਏ। ਦੋਸਤੋ, ਇਸ ਦੇ ਨਾਲ ਹੀ ਹੁਣ ਤੁਹਾਨੂੰ ਲੈ ਚੱਲਦੇ ਆ ਪ੍ਰਧਾਨ ਮੰਤਰੀ ਦੀ ਇੱਕ ਹੋਰ ਲੇਟੈਸਟ ਵੀਡੀਓ ਦੇ ਵੱਲ, ਜਿੱਥੇ ਕਿ ਉਹਨਾਂ ਨੇ ਦੀਪ ਸਿੱਧੂ ਅਤੇ ਲੱਖਾ ਸਦਾਣਾ ਦਾ ਵਿਰੋਧ ਕਰਨ ਵਾਲੇ ਕੁਝ ਕਿਸਾਨ ਲੀਡਰਾਂ ਦੀ ਚੰਗੀ ਤਰੀਕੇ ਦੇ ਨਾਲ ਲਾਪਾ ਕੀਤੀ ਹੈ ਤੇ ਕੁਝ ਵੱਡੇ ਸੱਚ ਵੀ ਸਾਹਮਣੇ ਦੱਸੇ ਨੇ। ਲੱਖਿਆ ਜੇ ਬੋਲਦਾ ਹੈ ਤੇ ਬਾਈ ਭਾਨਾ ਬੋਲਦਾ, ਇੱਕ ਥਾਪੜ ਕੇ ਬੇਡਰ ਹੋ ਕੇ, ਬਾਕੀ ਜਿਹੜੇ ਸਾਰੇ ਲਗੇ ਫਿਰਦੇ ਆਪਣੇ ਨਾਲ, ਵੇਖ ਲਾ ਕਿੰਨਿਆਂ ਦਾ ਬਿਆਨ ਤੇਰੇ ਹੱਕ ਚ ਆਇਆ ਵੇ। ਤਜਰਬਾ ਕਰ, ਕੋਈ ਫੇਸਬੁੱਕ ਤੇ ਬੋਲਿਆ ਜੇ ਬੋਲਿਆ ਤੇ ਜੱਟ ਬੋਲਿਆ ਹੈ, ਪਰ ਮੈਂ ਕੋਈ ਮਤਬਲ ਨਹੀਂ ਬੋਲਿਆ। ਮੈਨੂੰ ਲੱਖਾ ਜ਼ਿਆਦਾ ਚੰਗਾ ਸਮਝੇਗਾ, ਦੀਪ ਜ਼ਿਆਦਾ ਸਮਝੇਗਾ, ਮੈਂ ਸੱਚ ਤੇ ਬੋਲਿਆ। ਤੁਸੀਂ ਚੰਗੇ ਬੰਦੇ ਜੇ, ਤੁਹਾਡੀ ਚੰਗੇ ਬੰਦਿਆਂ ਦੀ ਸਪੋਰਟ ਕਰਨ ਲਈ ਮੈਂ ਹੱਕਦਾਰ ਹਾਂ, ਮੇਰਾ ਫਰਜ਼ ਮੰਨਦਾ ਤੁਹਾਡੀ ਸਪੋਰਟ ਕਰਾਂ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਵੀਰ ਜੀ
ਅੱਜ ਇੱਕ ਬੁੱਧ ਬਲੇਡ ਦਾ ਬਿਆਨ ਆਇਆ, ਬੁੱਧ ਬਲੇਡ ਉਹਨੂੰ ਕਵਾਂਗਾ, ਰੁਦੂ ਸਿੰਘ ਬੁੱਧ ਬਲੇਡ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਚੌਰਿਆ ਤੂੰ ਸ਼ਰੇਆਮ ਲੱਖੇ ਸਧਾਣੇ ਤੇ ਦੀਪ ਸਿੱਧੂ ਨੂੰ ਮਾੜਾ ਕਹਿੰਦਾ ਹੈ। ਚੌਰਿਆ ਜਿੱਦਣ ਤੂੰ ਅੰਦੋਲਨ ਜਿੱਤ ਕੇ ਆ ਗਿਆ ਪਿੰਡ ਪੰਜਾਬ ਦੇ ਵਿੱਚ, ਮੇਰਾ ਮੂੰਹ ਕਾਲਾ ਕਰਦੀ ਬੁਰਛ ਨਾਲ। ਮੈਂ ਇੱਕ ਦਿਨ ਅੱਗੇ ਵੀ ਕਿਹਾ, ਮੈਂ ਕਿਹਾ ਅੰਦੋਲਨ ਇਹਨਾਂ ਫੇਲ ਕਰਤਾ ਹੈ। ਮੈਂ ਕਿਹਨੂੰ ਫੇਲ ਕਿਹਾ ਸੀ? ਤੇਰੇ ਵਰਗੇ ਚੌਰੇ ਨੂੰ ਕਿਹਾ ਸੀ ਫੇਲ ਕਰਤਾ। ਤੁਸੀਂ ਵਿਕੇ ਹੋਏ ਜੇ ਵਿਕਾਊ ਮਾਲ ਜੇ, ਤੁਸੀਂ ਰੁਪਈਏ ਬਹੁਤ ਲਏ ਨੇ, ਤੁਸੀਂ ਬੜੇ ਪੈਸੇ ਖਾਧੇ ਅੰਦੋਲਨ ਦੇ ਵਿੱਚ, ਤੁਸੀਂ ਵਿਕਾਊ ਲੋਕ ਜੇ, ਤੁਸੀਂ ਤੇ ਆਪਦੀ ਹੁਣ ਜਾਨ ਛਡਾਉਂਦੇ ਜੇ। ਉਹ ਕੁੱਤੀ ਤਰ੍ਹਾਂ ਜਿਵੇਂ ਕੁੱਤੀ ਬੀਂਡਾ ਪਜਾ ਪਾ ਕੇ ਜਾਨ ਨੀ ਛਡਾਉਂਦੀ, ਉਵੇਂ ਜਾਨ ਛਡਾਉਂਦੇ ਜੇ ਕਿ ਅਸੀਂ ਨਾਂ ਲੈ ਕੇ ਬਦਨਾਮ ਕਰੀਏ। ਲੱਖੇ ਦੇ ਨਾਲ ਅਸੀਂ ਰਹੇ ਹਾਂ ਤੇ ਰਹਿੰਦੇ ਹਾਂ, ਲੱਖੇ ਨੇ ਤੇ ਤੁਹਾਨੂੰ ਨਹੀਂ ਆਪਦੀ ਜ਼ਬਾਨ ਚੋਂ ਮਾੜਾ ਕਹਿਣਾ, ਸਾਨੂੰ ਨੀ ਪਤਾ ਉਹ ਕਿਉਂ ਨੀ ਬਿਆਨ ਦਿੰਦਾ। ਪਰ ਤੇਰੇ ਵਰਗੇ ਬਾਂਦਰ ਕਰਕੇ ਅੰਦੋਲਨ ਖਰਾਬ ਹੋਣਾ, ਬਾਂਦਰਾਂ ਕਰਕੇ, ਬਾਂਦਰਾਂ ਪੰਜਾਬ ਦੇ ਵਿੱਚ ਉਹ ਲੋਕਾਂ ਨੂੰ ਜਗਾਉਂਦੇ ਆ, ਉਹਨਾਂ ਦੇ ਪਰਚੇ ਹੋ ਗਏ ਆ। ਫਿਰ ਵੀ ਜਦੋਂ ਵੀ ਲੱਖੇ ਦੇ ਮੂੰਹ ਤੋਂ ਸੁਣੋ, ਲੱਖੇ ਦੇ ਮੂੰਹ ਚੋਂ ਉਹ ਆਉਂਦਾ ਕਿ ਮੈਂ ਕਿਸਾਨੀ ਜਿਹੜੇ ਮੋਹਤਬਾਰ ਕਿਸਾਨੀ ਦੇ ਨੇ ਉਹਨਾਂ ਦੀ ਮੈਂ ਹਮਦਰਦੀ ਕਰਨਾ, ਜਿਹੜੇ ਕਿਸਾਨ ਜੂਨੀਅਰ ਪ੍ਰਧਾਨ ਨੇ ਬੱਤੀਆਂ ਦੀ ਇੱਜ਼ਤ ਕਰਦਾ ਹੈ। ਬੱਤੀ ਨੀ ਮਾੜੇ, ਬੱਤੀਆਂ ਦੇ ਵਿੱਚੋਂ ਤੇਰੇ ਵਰਗੇ ਤਿੰਨ ਚਾਰ ਚੌਰੇ ਵਿਕਾਊ ਹੈ, ਰੁਲਦੂ ਸਿੰਘ ਵਰਗੇ ਤੇਰੇ ਵਰਗੇ ਤਿੰਨ ਚਾਰ ਵਿਕਾਊ ਚੌਰੇ, ਚੌਰਿਆਂ ਕਰਕੇ ਬੱਤੀ ਬਦਨਾਮ ਨੇ। ਬੱਤੀ ਨੀ ਬਦਨਾਮ, ਬੱਤੀਆਂ ਹੀ ਤੇ ਚੰਗੇ ਬੰਦੇ ਵੀ ਨੇ, ਸਾਰੇ ਨੀ ਨਾ ਅਸੀਂ ਮਾੜੇ ਕਹਿ ਸਕਦੇ। ਤੇਰੇ ਚ ਦੋ ਤਿੰਨ, ਇੱਕ ਤੂੰ ਹੋ ਗਿਆ, ਇੱਕ ਰਾਜੇ ਵਾਲੀਆ ਹੋ ਗਿਆ, ਰੁਲਦੂ ਸਿੰਘ ਰਾਜੇ ਵਾਲੀਆ ਤੇ ਇੱਕ ਬੁੱਚੜ ਦੀਪ ਸਿੰਘ ਵਾਲੀਆ, ਤੁਸੀਂ ਤਿੰਨ ਚਾਰ ਚੌਰੇ ਫੜ ਕੇ ਅੰਦੋਲਨ ਦਾ ਭੱਠਾ ਬਹਾਤਾ ਹੈ। ਅੱਜ ਤੂੰ ਉੱਠ ਕੇ ਕਿਹੜੇ, ਕਿੱਡੀ ਕੁ ਤੇਰੀ ਬਦਮਾਸ਼ੀ ਹੈ, ਤੂੰ ਕਿੱਡਾ ਕਸੂਰਮਾਨ, ਉੱਠ ਕੇ ਅੱਜ ਤੂੰ ਬਿਆਨ ਦੇਣਾ ਪਿਆ ਗੈਂਗਸਟਰ ਹੋ ਗਿਆ, ਉਹ ਹੋ ਗਿਆ। ਚੌਰਿਆ ਸ਼ਰਮ ਕਰ, ਜਿੱਦਾਂ ਅੰਦੋਲਨ ਜਿੱਤ ਕੇ ਪੰਜਾਬ ਚ ਆਏਗਾ ਨਾ ਉਦਣ ਗੱਲ ਕਰੀ, ਸੱਦੀ ਨੀ ਬੁਲਾਈ ਐਵੇਂ ਲਾੜੇ ਦੀ ਤਾਈ। ਚੌਰਿਆ ਅਜੇ ਆਪਾਂ ਸਿਰ ਚ ਪੂਣੀ ਤੇ ਕੱਤੀ ਨੀ, ਚੌਰਿਆ ਸਿਰ ਚ ਪੂਣੀ ਤੇ ਕੱਤੀ ਨੀ, ਅਜੇ ਤੇ ਆਪਾਂ ਕੋਈ ਮੰਗ ਹੀ ਨੀ ਮੰਨੀ ਆਪਣੀ ਕਿਸੇ ਨੇ, ਤੇ ਤੂੰ ਉੱਠ ਕੇ ਉੱਥੇ ਐਵੇਂ ਠਾਠਾਂ ਮਾਰੀ ਜਾਂਦਾ, ਐਵੇਂ ਬੈਠਾ ਬਰਕਾਟਾਂ ਛੱਡੀ ਜਾਂਦਾ, ਐਵੇਂ ਸੁਰਖੀਆਂ ਵਟੋਰਨਾ, ਮੇਰੀ ਵਾਹ ਵਾਹ ਹੋਵੇ ਸਿਵਿਆਂ ਚ ਤੇਰੀਆਂ ਲੱਤਾਂ, ਤੇ ਕਰਦੀ ਤੂੰ ਮੇਲਾ ਮੇਲਾ ਫਿਰਨਾ। ਸ਼ਰਮ ਕਰ ਚੌਰਿਆ, ਤੈਨੂੰ ਠੋਕ ਕੇ ਕਹਿੰਦਾ ਤੂੰ ਰੁਲਦੂ ਸਿੰਘ ਚੌਰਾ ਹੈ, ਜੋ ਮਰਜ਼ੀ ਕਰ ਲਈ ਜਾ, ਪਰਵਾਹ ਨੀ ਜੀ ਤੇਰਾ, ਕੋਈ ਤੇਰੀ ਪਰਵਾਹ ਨੀ, ਕੋਈ ਤੇਰਾ ਡਰ ਨੀ। ਤੂੰ ਮੇਰੇ ਦਾਦੇ ਪੜਦਾਦੇ ਦੀ ਉਮਰ ਦਾ ਸੀ, ਤੇਰੀ ਅਸੀਂ ਇੱਜ਼ਤ ਕਰਦੇ ਸਾਂ, ਪਰ ਜਦੋਂ ਤੇਰੇ ਤੋਂ ਇੱਜ਼ਤ ਹੁੰਦੀ ਨੀ ਤੂੰ ਕਰਾਉਂਦਾ ਨੀ। ਉੱਠ ਕੇ ਤੁਸੀਂ ਜਿਹੜਾ ਕੁੜੀ ਹੈ ਕੁੱਤੀ ਬਿੱਲੀ ਉੱਠਦੀ ਲੱਖੇ ਦੇ ਦੀਪ ਨੂੰ, ਲੱਖਾ ਦੀਪ ਲੱਖਾ ਦੀਪ, ਲੱਖੇ ਨੇ ਉਹਦੇ ਘਰੇ ਯਾਰ ਲੱਖੇ ਦੇ ਦੋ ਬੱਚੇ ਘਰੇ ਰੋਂਦੇ ਆ, ਪਾਪਾ ਤੂੰ ਆਉਂਦਾ ਨੀ, ਡੈਡੀ ਆਉਂਦਾ ਨੀ, ਬਾਪੂ ਤੂੰ ਆਉਂਦਾ ਨੀ। ਦੀਪ ਚੰਗੀਆਂ ਭਲੀਆਂ ਫਿਲਮਾਂ ਛੱਡ ਕੇ ਤੇ ਆਪਣੇ ਅੰਦੋਲਨ ਦਾ ਹਿੱਸਾ ਬਣਿਆ, ਕਰੋੜਾਂ ਪਤੀ ਗੱਡੀ ਖਿਲਾਰ ਲੈਂਦਾ ਦੀਪ ਸਿੱਧੂ ਦੇ, ਪੂਰੇ ਫੋਟੋਆਂ ਖਿਚਾਉਣ ਵਾਲਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ ਲਾਈਨਾਂ, ਲੱਖਾਂ ਜਿੱਥੋਂ ਟੱਪ ਜਾਂਦਾ ਦੁਨੀਆਂ ਕੋਲੇ ਕਰਾਇਆ, ਰਾਹ ਦੇ ਇੱਕ ਜਾਮ ਲੱਗ ਜਾਂਦੇ। ਤੂੰ ਉੱਠ ਕੇ ਚੌਰਿਆ ਦੂਜੇ ਦਿਨ ਬਿਆਨ ਦੇਣਾ, ਤੈਨੂੰ ਸ਼ਰਮ ਆਉਣੀ ਚਾਹੀਦੀ ਏ। ਅੰਦੋਲਨ ਜਿੱਤ ਕੇ ਆਵੇਗਾ, ਜਿੱਦਾਂ ਤੂੰ ਅੰਦੋਲਨ ਜਿੱਤ ਲਿਆ, ਤੇਰੇ ਨਾਲ ਮੇਰਾ ਵਾਅਦਾ ਰਹੇਗਾ, ਜਿੱਦਾਂ ਤੂੰ ਅੰਦੋਲਨ ਜਿੱਤ ਲਿਆ ਮੇਰਾ ਮੂੰਹ ਕਾਲਾ ਕਰਦੀ ਤੂੰ, ਕਿ ਮੈਂ ਅੰਦੋਲਨ ਜਿੱਤ ਕੇ ਆਇਆ। ਅੰਦੋਲਨ ਜੇ ਜਿੱਤਿਆ ਨਾ, ਜਿੱਦਾਂ ਅੰਦੋਲਨ ਜਤੀਚਾ, ਨੌਜਵਾਨ ਪੀੜ੍ਹੀ ਦੇ ਸਿਰ ਤੇ ਅੰਦੋਲਨ ਜਤੀਚਣਾ, ਨੌਜਵਾਨ ਪੀੜ੍ਹੀ ਦੇ ਸਿਰ ਤੇ, ਨੌਜਵਾਨ ਪੀੜ੍ਹੀ ਤੋਂ ਬਗੈਰ ਨਾ ਅੱਜ ਅੰਦੋਲਨ ਜਿੱਤੇ ਨਾ ਕੱਲ ਜਿੱਤਿਆ ਜਾਵੇ। ਅਸੀਂ ਇੱਕ ਗੱਲ ਹੋਰ ਕਹਿੰਦੇ ਹਾਂ, ਸਾਡੇ ਬਜ਼ੁਰਗ ਬਹੁਤ ਬੈਠੇ ਅੰਦੋਲਨ ਦੇ ਵਿੱਚ, ਅਸੀਂ ਉਹਨਾਂ ਦੇ ਪੁੱਤਰ, ਉਹ ਸਾਡੇ ਪਿਓ, ਅਸੀਂ ਸਾਡੇ ਹੀ ਘਲਾਏ ਉੱਥੇ ਗਏ ਨੇ। ਤੁਸੀਂ ਆਪਦਾ ਟੌਹਰ ਬਣਾਉਂਦੇ ਜੇ, ਦੂਜੇ ਦਿਨ ਉੱਠ ਕੇ ਸਟੇਜ ਤੇ ਚਾਂ ਚਕਰ, ਉਹ ਤੁਹਾਡੀ ਮਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੀ, ਕੰਗਣਾ ਰਣੌਤ ਉਹਨੂੰ ਰੋਕ ਲਿਆ ਜੇ, ਆਦੀ ਬੀਬੀ ਨੂੰ, ਆਦੀ ਬੀਬੀ ਨੂੰ ਰੋਕ ਲਓ, ਕੰਗਣਾ ਰਣੌਤ ਉਹੋ ਜੇ, ਤੁਸੀਂ ਜੋ ਉਹੋ ਜਿਹੇ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਮੱਥਾ ਟਿਕਾਉਣ ਵਾਲੇ, ਇੱਕ ਨਾ ਅੱਤਵਾਦੀ ਆਉਂਦੀ ਸੀ ਆਪਣੇ ਸਿੱਖਾਂ ਨੂੰ, ਸ਼ਰਮ ਆਉਣੀ ਚਾਹੀਦੀ। ਸਾਰੇ ਤੁਸੀਂ ਰਲੇ ਹੋਏ ਜੇ, ਲੱਖਿਆ ਅੱਜ ਤੈਨੂੰ ਮੈਂ, ਅੱਜ ਤੈਨੂੰ ਅਜੇ ਤੱਕ ਨੀ ਨਾ ਮੈਂ ਕੀ ਗੱਲ, ਅੱਜ ਤੈਨੂੰ ਮੈਂ ਲੱਖੇ ਦੇ ਦੀਪ ਇਹ ਗੱਲ ਕਹਿਣਾ ਚਾਹੁੰਦਾ, ਚੌਰਿਆਂ ਨੂੰ ਨੱਥ ਪਾਉਣੀ ਪੈਣੀ ਹੂੰ,
ਜੇ ਤੂੰ ਨੱਥ ਨਾ ਨਾ ਪਾਈ ਤੇ ਤੂੰ ਸਾਰੀ ਉਮਰ ਜੇਲ੍ਹ ਚੋਂ ਨਹੀਂ ਨਿਕਲਦਾ। ਤੇਰੇ ਮਗਰ ਪੂਰਾ ਜ਼ੋਰ ਲੱਗਾ ਖੜਾ ਤੈਨੂੰ ਜੇਲ੍ਹ ਦੇ ਵਿੱਚ ਫਸਾਉਣ ਲਈ। ਜਿੱਦਾਂ ਤੂੰ ਜੇਲ੍ਹ ਦੇ ਵਿੱਚ ਫਸ ਗਿਆ ਤੇਰੀਆਂ ਹੱਡੀਆਂ ਆਉਣੀਆਂ ਉੱਥੋਂ ਹੱਡੀਆਂ, ਤੂੰ ਨਹੀਂ ਵਾਪਸ ਆਉਂਦਾ। ਤੇ ਬਾਂਝਾ ਬੰਦਾ ਲੱਖਿਆ ਬਾਂਝਾ ਬੰਦਾ, ਇਹਨਾਂ ਨੂੰ ਠੋਕ ਕੇ ਜਵਾਬ ਦੇ, ਤੂੰ ਇਹਨਾਂ ਤੋਂ ਕੀ ਲੈਣਾ? ਤੈਨੂੰ ਇਹਨਾਂ ਨੇ ਬਚਾਉਣਾ ਨਹੀਂ, ਤੈਨੂੰ ਇਹਨਾਂ ਨੇ ਫਸਾਉਣਾ ਹੈ, ਫਸਾਉਣਾ। ਜੇ ਤੂੰ ਆਖੇ ਮੈਨੂੰ ਬਚਾਉਣਾ ਹੈ, ਜਿੰਨੇ ਮਰਜ਼ੀ ਇਹਨਾਂ ਦੇ ਪੋਚੇ ਮਾਰੀ ਜਾਏ, ਕੁੜੇ ਕਤੀੜਾਂ ਆਈਆਂ, ਕਤੀੜਾਂ ਕਾਮਰੇਡ, ਜਿਹੜੀਆਂ ਕਤੀੜਾਂ ਕਾਮਰੇਡ ਲਾਲ ਕੱਛੀਆਂ ਵਾਲੀਆਂ, ਇਹ ਕਿਸੇ ਨੂੰ ਬਚਾਉਂਦੀਆਂ ਨਹੀਂ ਹੁੰਦੀਆਂ, ਇਹ ਫਸਾਉਂਦੀਆਂ ਹੁੰਦੀਆਂ ਕਤੀੜਾਂ। ਇਹਨਾਂ ਤੋਂ ਬਚ ਜਾ ਪੰਜਾਬੀਓ, ਨੌਜਵਾਨੋ, ਮੁਜ਼ਾਹਰਾ ਮਾਰੋ, ਚੰਗੇ ਬੰਦੇ ਦੇ ਹੱਕ ਚ ਨਾਰਾ ਲਾਓ। ਅੱਜ ਦੱਸੋ ਮੈਨੂੰ ਜਿਹੜਾ ਕਮੈਂਟ ਕਰੇਗਾ ਨਾ ਉਹਨੂੰ ਸ਼ਰਮ ਆਉਣੀ ਚਾਹੀਦੀ, ਮਾੜਾ ਕਮੈਂਟ ਕਰਨ ਵਾਲੇ ਨੂੰ। ਅੱਜ ਰੁਲਦੂ ਸਿੰਘ ਨੇ ਦੱਸੋ ਕੁੱਤਾ ਭੌਂਕਿਆ ਨੀ? ਐ ਨੀ ਸੀ ਰੁਲਦੂ, ਐ ਕਰਦਾ ਸੀ ਰੁਲਦੂ ਸਿੰਘ ਅੱਜ ਸਟੇਜ ਤੇ ਖੜਾ? ਉਹਦੇ ਤੇਰੀ ਬੱਗੀ ਦਾੜੀ ਸ਼ਰਮ ਨੀ ਤੈਨੂੰ ਕੰਜਰਾਂ ਆਉਂਦੀ? ਤੂੰ ਗੱਲਾਂ ਕਿਹੋ ਜਿਹੀਆਂ ਕਰਨਾ? ਮਰ ਜਾ ਕੁਛ ਖਾ ਕੇ ਡੱਬ ਜਾ, ਕਹਿ ਲਾਂਤੀਆ ਤੈਨੂੰ ਲਾਂਤ। ਸੋ ਦੋਸਤੋ, ਇਹ ਸੀ ਪ੍ਰਧਾਨ ਮੰਤਰੀ ਜੀ ਨੇ ਕਿ ਕੁਝ ਨਵੇਂ ਖੁਲਾਸੇ ਤੇ ਕੁਝ ਖਾਸ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ। ਬਾਕੀ ਤੁਸੀਂ ਇਸ ਸਾਰੇ ਮਸਲੇ ਤੇ ਆਪਣੀ رائے ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ। ਤੇ ਜੋ ਕਿਸਾਨ ਆਗੂਆਂ ਵੱਲੋਂ ਸੰਯੁਕਤ ਮੋਰਚੇ ਦੀ ਸਟੇਜ ਤੋਂ ਲੱਖਾ ਸਦਾਣਾ ਤੇ ਦੀਪ ਸਿੱਧੂ ਦੇ ਵਿਰੋਧ ਦੇ ਵਿੱਚ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹ ਕਿੱਥੋਂ ਤੱਕ ਸਹੀ ਨੇ ਤੇ ਕਿੱਥੋਂ ਤੱਕ ਗਲਤ, ਉਸ ਬਾਰੇ ਵੀ ਤੁਸੀਂ ਆਪਣੀ رائے ਕਮੈਂਟਾਂ 'ਚ ਜ਼ਰੂਰ ਸਾਂਝੀ ਕਰਕੇ ਜਾਣਾ। ਤੇ ਦੋਸਤੋ, ਇਸ ਦੇ ਨਾਲ ਹੀ ਅੱਜ ਦੇ ਅਪਡੇਟਸ ਦੀ ਲੜੀ ਦੇ ਵਿੱਚ ਇੰਨਾ ਹੀ। ਜਿਹੜੇ ਦੋਸਤ ਨਵੇਂ ਨੇ ਤੇ ਜਿਨ੍ਹਾਂ ਨੇ ਹਾਲੇ ਤੱਕ ਅਨਲਿਮਿਟਡ ਗਿਆਨ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਹੁਣੇ ਵੀਡੀਓ ਦੇ ਥੱਲੇ ਦਿਖ ਰਹੇ ਰੈੱਡ ਕਲਰ ਦੇ ਸਬਸਕ੍ਰਾਈਬ ਬਟਨ ਤੇ ਟੱਚ ਕਰਕੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਤੇ ਵੀ ਕਲਿੱਕ ਕਰਕੇ ਆਲ ਤੇ ਸਿਲੈਕਟ ਕਰ ਲੈਣਾ, ਕਿਉਂਕਿ ਅਨਲਿਮਿਟਡ ਗਿਆਨ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕੋ ਇੱਕ ਅਜਿਹਾ ਚੈਨਲ ਹੈ ਜਿੱਥੇ ਤੁਹਾਨੂੰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਅਪਡੇਟਸ ਤੋਂ ਇਲਾਵਾ ਕਿਸਾਨੀ ਸੰਘਰਸ਼ ਅਤੇ ਹੋਰ ਸੋਸ਼ਲ ਨਿਊਜ਼ ਸਭ ਤੋਂ ਪਹਿਲਾਂ ਤੇ ਸਟੀਕ ਦੇਖਣ ਨੂੰ ਮਿਲਦੇ ਨੇ। ਨਾਲ ਹੀ ਤੁਸੀਂ ਸਾਡੇ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜਸ ਨੂੰ, ਅਕਾਊਂਟਸ ਨੂੰ ਜ਼ਰੂਰ ਲਾਈਕ ਫੋਲੋ ਕਰ ਲੈਣਾ, ਕਿਉਂਕਿ ਅਸੀਂ ਉੱਥੇ ਵੀ ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ, ਕੁਝ ਖਾਸ ਅਪਡੇਟਸ ਜੋ ਯੂਟਿਊਬ ਤੇ ਸ਼ੇਅਰ ਨਹੀਂ ਹੁੰਦੇ ਉਹ ਤੁਹਾਡੇ ਨਾਲ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਸਾਂਝੇ ਕਰਦੇ ਰਹਿੰਦੇ ਹਾਂ। ਤੇ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਮੈਸੇਜ ਕਰਕੇ ਸਾਡੇ ਨਾਲ ਰਾਬਤਾ ਵੀ ਕਾਇਮ ਕਰ ਸਕਦੇ ਹੋ। ਤੇ ਜਿਹੜੇ ਦੋਸਤ ਹੋਰ ਗੱਲ ਕਰਨਾ ਚਾਹੁੰਦੇ ਨੇ ਤੇ ਉਹ ਸਾਡਾ ਚੈਨਲ ਦਾ ਨੰਬਰ 7650 4991 ਤੇ ਵੀ ਸਾਨੂੰ ਮੈਸੇਜ ਕਰ ਸਕਦੇ ਨੇ, ਜੋ ਕਿ ਸਿਰਫ ਵਟਸਐਪ ਨੰਬਰ ਹੈ। ਸੋ ਦੋਸਤੋ, ਇਸ ਦੇ ਨਾਲ ਹੀ ਹੁਣ ਸਾਨੂੰ ਫਿਲਹਾਲ ਦਿਓ ਇਜਾਜ਼ਤ, ਆਪਾਂ ਮਿਲਦੇ ਹਾਂ ਜਲਦ ਹੋਰ ਤਾਜ਼ਾ ਅਪਡੇਟਸ ਦੇ ਨਾਲ। ਉਹਨੇ ਸਮੇਂ ਤੱਕ ਲਈ ਤੁਸੀਂ ਬਣੇ ਰਹੋ ਲਿਮਿਟਡ ਗਿਆਨ ਦੇ ਨਾਲ। ਥੈਂਕ ਯੂ, ਧੰਨਵਾਦ, ਟੇਕ ਕੇਅਰ।